ਦੇਖ ਕਿਵੇਂ ਚਾਂਬਲਿਆ ਖੜਾ ਹੈਗਾ। ਇਹ ਵੀ ਮਿੱਤਰ ਲੱਗੂ ਆਪਣਾ ਹੁਣ ਟਰੱਕ ਚਲਾਉਣ ਬਈ, ਬਣਾਵਾਂਗੇ ਇਹਦੇ ਨਾਲ ਵੀ ਵੀਡੀਓ। ਉਹੀ ਆ ਇਹ ਹਿੰਦੀ ਵਾਲਾ। ਆ ਗਿਆ ਆਪਾਂ ਯਾਰਡ ਦੇ ਵਿੱਚ, ਚੱਕ ਕੇ ਟਰੱਕ ਕਰਕੇ ਇੰਸਪੈਕਸ਼ਨ PND ਦੇ ਯਾਰਡ ਤੋਂ ਚੱਕ ਲਿਆ ਆਪਣੇ ਭਰਿਆ ਹੋਇਆ ਟ੍ਰੇਲਰ। ਅੱਜ 133ਵਾਂ ਦਿਨ ਆਪਣੇ ਟਰੱਕਿੰਗ ਬਲੌਗ ਦਾ ਬਾਈ। ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਪੰਪ ਤੋਂ ਪਵਾ ਕੇ ਤੇਲ ਮੈਂ ਆ ਗਿਆ ਬਈ ਮੌਰਸਬਰਗ। ਇੱਥੇ ਆ ਕੇ ਆਪਾਂ ਨੇ ਖੜਾਤਾ ਟਰੱਕ ਤੇ ਕੱਢੀ ਰੋਟੀ ਆਪਣੀ ਗਰਮ ਕਰੀ, ਫਿਰ ਖਾਧੀ। ਯਾਰ ਠੰਡ ਬਹੁਤ ਹੋ ਗਈ ਸੀ। ਕੋਟ ਕਾਟ ਬਈ ਪਾ ਕੇ ਰੱਖਿਓ ਕੈਨੇਡਾ ਵਾਲਿਓ। ਫਿਰ ਮੈਂ 1.5 ਘੰਟੇ ਦੀ ਡਰਾਈਵ ਤੋਂ ਬਾਅਦ 'ਚ ਪਹੁੰਚ ਗਿਆ ਬਈ ਲੋਕੇਸ਼ਨ 'ਤੇ, ਜਿੱਥੇ ਡਿਲੀਵਰੀ ਕਰਨੀ ਹੈ। ਉਹ ਸਾਹਮਣੇ ਲਾਉਣੀ ਹੈ ਡੌਕ 'ਤੇ ਰਾਤ ਨੂੰ ਮੀਂਹ ਪੈਣਾ ਵੀ ਉਰੇ ਸਟਾਰਟ ਹੋ ਗਿਆ ਸੀਗਾ ਯਾਰ। ਇੱਥੇ ਹੁਣ ਆਪਾਂ ਸੌਵਾਂਗੇ, ਸਵੇਰੇ ਦੇਖਦੇ ਆਂ। ਬੈਕ ਔਖੀ ਹੋਇਆ ਯਾਰ। ਵੀਡੀਓ ਜ਼ਰੂਰ ਚੈੱਕ ਕਰਿਓ।